ਲਾੜਾ ਤਿਆਰ ਹੋਣ ਡਿਆ ਲਾੜਾ ਸਾਹਿਬ ਸ਼ਰਟ ਹੋਰ ਲੋਟੀ ਤੇ ਤਿਆਰ ਹੋ ਵੀ ਗਈ ਆ ਲਾੜੇ ਨੇ ਮੈਂ ਸ਼ਰਟ ਜਾਮਨੂ ਪਾਈ ਆ ਤੇ ਪੱਗ ਮੈਚਿੰਗ ਜੀ ਹੋ ਜੂਗੀ ਸ਼ਰਟ ਨਹੀਂ ਤੇ ਵਾਈਟ ਪਾ ਲਓ ਇੱਥੇ ਸੋਨੂੰ ਵੀਰ ਕੋ ਲੈ ਕੇ ਹੈ ਵਾਈਟ ਸ਼ਰਟ ਪਾ ਲਓ ਪ੍ਰੀਤੀ ਤੂੰ ਟਿੱਕਾ ਕਿਹੜਾ ਲਾ ਲਿਆ ਤੇ ਸੈੱਟ ਕਿਹੜਾ ਪਾ ਲਿਆ ਕਦੋਂ ਉਹਦੇ ਗੋਲਡਨ ਆ ਉਹ ਵਾਈਟ ਹੈ ਇਹਨੂੰ ਕਰਾ ਭਲਾ ਲਾ ਕੇ ਦੇਖਦਾ ਜੀ ਉਹ ਪ੍ਰੀਤੀ ਇਹ ਸੈੱਟ ਕਿਹੜਾ ਭਲਾ ਆ ਵਾਲਾ ਜਿਹੜਾ ਤੁਸੀਂ ਲਿਆ ਸਾਰਾ ਕੁਝ ਮੇਰਾ ਪਾਇਆ ਹੀ ਮੰਗਦੀ ਹੈ ਇੱਕ ਕਮੀਜ਼ ਆਪਣਾ ਪਾ ਕੇ ਬਸ ਉਦਾਂ ਆ ਮੈਂ ਆਪਣੇ ਵਿਆਹ ਲਈ ਸੈੱਟ ਕੀਤਾ ਸੀ ਸਾਰਾ ਕੁਝ ਪੁੱਛਿਆ ਨੀ ਗਿਛਿਆ ਨੀ ਤੇ ਵੇਖ ਕਿੱਡੀ ਚਾਦਰ ਬਣ ਗਈ ਲਿਆ ਕੇ ਸਾਰਾ ਕੁਝ ਵੇਖ ਲਓ ਤੁਹਾਡੀ ਘਰ ਵਾਲੀ ਦੀਆਂ ਚਲਾਕੀਆਂ ਹਲੇ ਆਂਦੇ ਪ੍ਰੀਤੀ ਭੋਲੀ ਬੜੀ ਆ ਹੈ ਹਲੇ ਆਂਦੇ ਪ੍ਰੀਤੀ ਦੇ ਭੋਲੀ ਬੜੀ ਆ ਨਹੀਂ ਹੁਣ ਰਹਿਣ ਦੇ ਤੂੰ ਲਿਆਂਦਾ ਉਦਾਂ ਚੁੰਨੀ ਚੁੰਨੀ ਲਿਆਂਦੀ ਆਪਣੇ ਸੂਟ ਨਾਲ ਦੀ ਸਲਵਾਰ ਸੂਟ ਉਹ ਨੀ ਉਧਰ ਲਾੜੇ ਕੋ ਪਾ ਕੇ ਨੀ ਸੈੱਟ ਹੋਣ ਡਈ ਲਾੜੇ ਕੋ ਪੱਗ ਨੀ ਪ੍ਰੀਤੀ ਸੈੱਟ ਹੋਣ ਡੀ ਲਾੜੀ ਨੇ ਆਪਣਾ ਸਮਾਨ ਤਿਆਰ ਕਰ ਲਿਆ ਨਾ ਲਾੜੇ ਕੋ ਸੈੱਟ ਆਵੇ ਪੱਗ ਚਾਹੇ ਨਾ ਆਵੇ ਛੋਟੀਆਂ ਚੂੜੀਆਂ ਪਾਈ ਨਹੀਂ ਵੇਖ ਲਾ ਵੱਡੀਆਂ ਨਾ ਹੁਣ ਵੋਟੀ ਲੱਗਣ ਡੀ ਪੂਰੀ ਪ੍ਰੀਤੀ ਮੈਨੂੰ ਨਾ ਬੜੀ ਰੀਝ ਵਾ ਆਹ ਵਾਲੇ ਗੋਟੇ ਦੀ ਲਾੜਾ ਤਿਆਰ ਹੋ ਗਿਆ ਖਰਾਬ ਹੋ ਗਿਆ ਚੜ ਗਿਆ ਸੀ ਵਿਆਹ ਦੇ ਵਿਆਹ ਤੇ ਬਣਾਏ ਸੀ ਮੈਂ ਆਪਣੇ ਸੂਟ ਆਹ ਮੇਰੇ ਵਿਆਹ ਦੀ ਚੁੰਨੀ ਆ ਮਤਲਬ ਵਿਆਹ ਦੀ ਨੀ ਮਤਲਬ ਵਿਆਹ ਤੇ ਵਰੀ ਚ ਬਣਾਏ ਸੀ ਸੂਟ ਇਹ ਵਾਲੇ ਹਾਂ ਤੁਸੀਂ ਬਣਾਇਆ ਸੀ ਇਹ ਮਜੰਟਾ ਸੂਟ ਤੇ ਕਮੀਜ਼ ਖਰਾਬ ਹੋ ਗਿਆ ਤੇ ਚੁੰਨੀ ਬੜੀ ਸੋਹਣੀ ਸੀ ਤੇ ਨਾਲ ਸਲਵਾਰ ਸੀ ਨਾ ਜਿਹੜੀ ਇਹਦਾ ਪਲਾਜੋ ਬਣਾ ਲਿਆ ਵਿਆਹ ਤੇ ਕਿਸੇ ਤੇ ਰਾਤ ਨੂੰ ਜਾਗੋ ਤੇ ਪਾ ਲਿਆ ਤੇ ਸ਼ਰਟ ਨਾਲ ਹੋਰ ਸੀ ਤੇ ਚੁੰਨੀ ਉਦੋਂ ਦਾ ਮੈਂ ਸਾਂਭ ਕੇ ਰੱਖਿਆ ਮੈਂ ਸੁੱਟਿਆ ਨੀ ਮੈਂ ਚੱਲ ਪਲਾਜੋ ਬਣਾਏ ਮੇਰੀਆਂ ਸਲਵਾਰਾਂ ਨੀ ਜਿਹੜੀਆਂ ਭਾਰੀਆਂ ਨਾ ਗਰਮੀ ਚ ਫਿਰ ਪੈਂਦੀਆਂ ਨੀ ਤੇ ਉਹ ਭਾਰੀਆਂ ਸਲਵਾਰਾਂ ਦੇ ਫਿਰ ਪਲਾਜੋ ਬਣਾ ਬਣਾ ਕੇ ਤੇ ਫਿਰ ਹੌਲੇ ਹੋ ਜਾਂਦੇ ਗਰਮੀ ਸੋਖੇ ਪੈ ਜਾਂਦੇ ਉਦੋਂ ਨੀ ਇੰਨੀ ਖੁਸ਼ ਹੈਗੀ ਜਿੰਨੀ ਅੱਜ ਵਾ ਆਪਣੇ ਵਿਆਹ ਅਸਲੀ ਵਾਲੇ ਦਿਨ
ਵਾਈਟ ਸ਼ਰਟ ਪਾ ਲੋ ਲੈ ਕੇ ਚਿੱਟੀ ਸ਼ਰਟ ਹਾਂ ਪੈਂਟ ਵੀ ਨੀਲੀ ਚਿੱਟੀ ਨਹੀਂ ਕੋਈ ਨੀ ਪੈਂਟ ਨਾ ਤੇ ਚੱਲ ਹੁਣ ਲੰਗੜਾ ਕਵਲ ਕੇ ਬੋਏ ਤੇ ਗਾੜੀ ਹੁੰਦੀ ਏਦਾਂ ਕਰਦੇ ਲੈ ਲੈ ਪਰ ਇਹ ਕੰਮ ਅਸਲੀ ਜ਼ਿੰਦਗੀ ਚ ਨਾ ਕਰਿਓ ਕੋਈ ਵੀ ਹਨਾ ਕੱਢ ਕੇ ਲਿਆਉਣ ਵਾਲਾ ਇਹ ਵੀਡੀਓ ਚ ਚੰਗਾ ਲੱਗਦਾ ਗਾ ਸੱਚੀ ਗੱਲ ਦੱਸਾਂ ਵੀ ਜਿੱਦਣ ਇਹ ਸੀਨ ਬਣ ਲੱਗਾ ਸੀ ਮਾਰਦੀ ਨਾ ਇੱਧਰ ਪਤਾ ਨੀ ਸੱਚੀ ਜਿਹੜਾ ਡਰ ਜਿਹਾ ਲੱਗਦਾ ਸੀ ਕਿ ਅਸੀਂ ਆਹ ਕਿਹੜਾ ਕੰਮ ਕਰਨ ਲੱਗੇ ਹਾਂ ਕਿਉਂਕਿ ਜਿੱਦਾਂ ਵੀਡੀਓ ਬਣਦੀਆਂ ਰਿਐਲਟੀ ਵੀਡੀਓ ਹੁੰਦੀਆਂ ਵਾ ਹਨਾ ਤੇ ਪਰ ਇਹ ਕੰਮ ਕਦੀ ਨਹੀਂ ਕਰਦਾ ਇਹ ਬਾਰ ਮੈਨੂੰ ਇਹਦੀ ਬਿਜਲੀ ਗਈ ਹਾਂ ਮਤਲਬ ਮੈਨੂੰ ਨਹੀਂ ਇਹ ਚੀਜ਼ ਫੀਲ ਹੋਈ ਕਦੀ ਕਿ ਮੈਂ ਆਹ ਕੰਮ ਕੀਤਾ ਕਿਉਂਕਿ ਸਾਡੇ ਮਾਈਂਡ ਦੀ ਨਾ ਉਸ ਹਿਸਾਬ ਦੇ ਹੈਗੇ ਤੇ ਉਹ ਚੀਜ਼ ਵੱਲ ਨੂੰ ਜਾਂਦੇ ਨਹੀਂ ਹੈਗੇ ਮੋਟੀ ਆ ਗਈ ਲਾੜਾ ਆ ਗਿਆ ਵਾ ਕਿੱਥੇ ਮੇਲ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਭਾਬੀ ਜੀ ਕਾਲੀਆਂ ਸੀ ਗੱਲ ਮੈਨੂੰ ਧੁੱਪ ਬੜੀ ਪੈਂਦੀ ਧੁੱਪ ਸਾਰਿਆਂ ਨੇ ਕਾਲੀਆਂ ਨਿਕਲ ਆ ਉਹ ਵੇਖੋ ਸਤਿ ਸ੍ਰੀ ਅਕਾਲ ਭਾਬੀ ਜੀ ਆਈ ਤੇ ਦੋਵਾਂ ਨੇ ਸੱਚੀ ਪਾਗ ਬੜੀ ਗੱਡੀ ਆ ਆਹੋ ਮਤਲਬ ਮੈਂ ਕਹਾ ਭਾਈ ਮੈਂ ਕੰਮ ਸੋਣਾ ਨਹੀਂ ਕਿਤੇ ਪਰ ਮੈਂ ਆਪਣੀ ਰੀਤ ਨਾਲ ਤਿਆਰ ਹੋ ਗਈ ਉਧਰ ਰੀਜਨਾ ਦੇ ਮਾਂ ਪਿਓ ਤਿਆਰ ਹੋ ਕੇ ਆਏ ਆ ਤੂੰ ਤੇ ਨਾਲ ਬਾਤ ਕਰ ਮਾਂ ਬਾਪ ਨੇ ਸੌ ਲਿਆ ਦੋ ਘੰਟੇ ਪੱਗ ਸੋਹਣੀ ਲੱਗਣ ਦੀ ਕੁੜਮਣੀ ਦਾ ਕਸੂਰ ਆ ਸਾ ਪੱਗ ਬੰਨ ਕੇ ਵੀ ਅੱਧਾ ਕਸੂਰ ਕੱਢੀ ਕੁੜਮਣੀ ਦਾ ਚਲੋ ਅੱਧਾ ਹੀ ਆਪਣੇ ਸਿਰ ਲਾ ਲੈਨੇ ਆ ਇਹ ਕਿਉਂ ਕਿਹੜਾ ਸਿੰਗਰ ਵਾ ਇੱਕ ਕਿਹੜਾ ਸਿੰਗਰ ਆ ਉਹਦਾ ਨਾਂ ਨਹੀਂ ਆਉਂਦਾ ਉਹਦਾ ਨਾਂ ਹੀ ਉਹ ਆਹ ਜਿੱਤੇ ਆ ਗਿਆ ਛੇਤੀ ਦੱਸੋ ਨਹੀਂ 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 ਜਿਹੜਾ ਗਾਉਂਦਾ ਹੁੰਦਾ ਨਹੀਂ ਨਹੀਂ ਮਲਕੀ ਕੀ ਨਾਂ ਮਲਕੀਤ ਨਹੀਂ ਮਲਕੀਤ ਨਹੀਂ ਮਲਕੀ ਵੀਰ ਜੀ ਹੱਸਿਓ ਫੇਰ ਮੈਨੂੰ ਚੇਤਾ ਲਾਡੀ ਲਾਡੀ ਕਰਕੇ ਉਹਦਾ ਨਾਂ ਸੀਆ ਸੁਰਿੰਦਰ ਲਾਡੀ ਉਹ ਲੱਗਣ ਦੇ ਹੀ ਵਾਕਈ ਸੋਹਣੇ ਲੱਗਣ ਦੇ ਨਾ ਵੀਰ ਜੀ ਜਦੋਂ ਸਾਡਾ ਵਿਆਹ ਆ ਤੇ ਇਹਦੇ ਪਿੰਡ ਸਾਰੇ ਉਹੀ ਕਹਿੰਦੇ ਨੇ ਸੁਰਿੰਦਰ ਲਾਡੀ ਦੀ ਫੋਟੋ ਲੱਗ ਗਈ ਬਾਗੇ ਬਾਗ ਨਾ ਕਾਲ ਮਗਰ ਕੀ ਨਿਕਲਿਆ ਆਉ ਹੀ ਲੈ ਇਹ ਸਾਰੀ ਇੱਜ਼ਤ ਕੀਤੀ ਆ ਕੇ ਵੀਰ ਦਾ ਬੜਾ ਟੌਰ ਹੁੰਦਾ ਹੁਣ ਭਾਵੇਂ ਤੁਹਾਡਾ ਹੋ ਗਿਆ ਹੁਣ ਤੁਹਾਡਾ ਹੋ ਗਿਆ ਇਹਦਾ ਭਤੀਜਾ ਖੁਦ ਕਹਿੰਦਾ ਉਹ ਬੜਾ ਤੇਰੇ ਨਾਲ ਧੋਖਾ ਹੋ ਗਿਆ ਨਹੀਂ ਨਹੀਂ ਉਹਦਾ ਭਾਬੀ ਉਹ ਮੰਮੀ ਮੈਂ ਦੱਸਦੀ ਆ ਤੁਸੀਂ ਸਾਡੇ ਡੈਡੀ ਵਾਂਗੂ ਕਹੋ ਨਾ ਉਹਦੇ ਤੋਂ ਕਾਂ ਨਹੀਂ ਰੱਜਦਾ ਹੁੰਦਾ ਹੁਣ ਪਿੱਟ ਗਈ ਤੇ ਆ ਕੇ ਨਹੀਂ ਜੋੜੀ ਤੇ ਬੜੀ ਸੋਹਣੀ ਬੜੀ ਉਦੋਂ ਵੀ ਹੁਣ ਰਿਕਾਰਡ ਹੋ ਜਾਣੀ ਆ ਤੇ ਇੱਕ ਦੁਨੀਆ ਦੇ ਵਿੱਚ ਆ ਜਾਣੀ ਆ ਹੈ ਇਹ ਕਰਕੇ ਬੋਲਿਓ ਉਸ ਹਾਲ ਦੇ ਨਾਲ ਹੀ ਜਿਹੜੇ ਆ ਨਾ ਸਹੀ ਰਹਿਣ ਨਹੀਂ ਇਹਦੇ ਇਹਦੇ ਚੱਲ ਗਿਆ ਸੀ ਜੋਇੰਦਰ ਦੇ ਪਿੰਡ ਚੱਲ ਗਏ ਤੇ ਉੱਥੇ ਕੋਈ ਪ੍ਰੋਗਰਾਮ ਸੀ ਉਹਨਾਂ ਦਾ ਮਾਮਾ ਆਇਆ ਡੈਡੀ ਨੇ ਆਖ ਦਿੱਤਾ ਕਿ ਜਿੱਥੇ ਵਿਆਹ ਕਹਿਤਾ ਉੱਥੇ ਹੀ ਹੋਣਾ ਵਾ ਤੇ ਤੁਹਾਨੂੰ ਪਸੰਦ ਨਹੀਂ ਸੋਹਣੀ
ਡੈਡੀ ਆਂਦੇ ਘੁੰਮ ਘੁੰਮ ਵਰਗੀ ਲੱਗਦੀ ਆ, ਉੱਥੇ ਹੀ ਵਿਆਹ ਕਰਨਾ ਵਾ। ਇਹ ਆਂਦੇ ਨਹੀਂ ਮਦਰੀ ਅਸੀਂ ਨਹੀਂ ਵਿਆਹ ਕਰਨਾ। ਡੈਡੀ ਨੇ ਉਹਦਾ ਕੀ ਆਂਦੇ ਹੁੰਦੇ ਨਾ ਕਈ ਵਾਰੀ ਕਿਸੇ ਫੈਸਲੇ ਦੇ ਰੱਬ ਆਣ ਆਪ ਆਣ ਕੇ ਖਲੋ ਜਾਂਦਾ ਹਨਾ, ਏਦਾਂ ਦੇ ਹੀ ਡੈਡੀ ਦੇ ਫੈਸਲੇ। ਡੈਡੀ ਨੇ ਭਾਜੀ ਕੁੜੀਆਂ ਦੇ ਚੋਹਾਂ ਦੇ ਵਿਆਹ ਕੀਤੇ ਹਨਾ, ਜਿੱਥੇ ਦਸ ਪਾਤੀ ਕਿਸੇ ਨੇ ਜਿੱਥੇ ਹਾਂ ਹੋ ਗਈ ਹੋ ਗਈ ਉੱਥੇ ਹਾਂ ਕਰ ਆਏ, ਦਸ ਪਾਤੀ ਹਾਂ ਕਰਤੀ, ਦਸ ਪਾਤੀ ਹਾਂ ਕਰਤੀ, ਵੇਖਿਆ ਜਾਖਿਆ ਦੀ ਕੁਛ ਵੀ ਤੇ ਸਾਡੇ ਤੇ ਨਾ ਪੈਰ ਪਰਵਾ ਮਾਰੀ ਇਹੋ ਕੰਮ ਕੀਤਾ, ਦਸ ਪਾਤੀ ਹਾਂ ਕਰ ਦਿੱਤੀ। ਪਰ ਉਹ ਗੱਲ ਵੀ ਰੱਬ ਦੇ ਫੈਸਲੇ ਵਾਲੀ ਗੱਲ ਆ, ਵੇਖ ਲਾ ਸਾਰੇ ਜਣੇ ਜਿਹੜੇ ਨਾ ਸਾਰੇ ਜਣੇ ਇਧਰਾਂ ਹੀ ਆ ਸਾਰੀਆਂ ਜੋੜੀਆਂ ਹੁਣ ਵੇਖਿਆ ਕਿੰਨੀਆਂ ਧਮਾਲਾਂ ਪਾਉਣ ਡਈਆਂ ਹਨਾ ਵੀ ਪਲਾੜਾ ਕਿੱਥੇ ਭੱਜ ਲਿਆ, ਹਾਏ ਹਾਏ ਵੀਰ ਜੀ ਚੰਗਿਆੜੀ ਚੰਗਿਆੜੀ ਚਲੋ ਚਲੋ ਹਾਂ ਕੈਮਰਾਮੈਨ ਇਹਦੇ ਮੰਮੀ ਡੈਡੀ ਨੇ ਆਉਣਾ ਨਾ ਤੇ ਤੁਸੀਂ ਇਹ ਵੇਖੋਗੇ ਨਾ ਪੈਂਦਿਆਂ ਪ੍ਰੀਤੀ ਦਾ ਸੀਨ ਹੋਊਗਾ, ਉੱਠ ਕੇ ਖਲੋ ਜੂਗੀ ਹਨਾ, ਬੈਠੀ ਹੋਊਗੀ ਗਲਤ ਬੈਠੀਆਂ ਵਾ, ਏਦਾਂ ਨੀ ਬਹਿਣਾ ਚਾਹੀਦਾ ਪਿੱਛੇ ਬਹਿਣ ਕੰਧ ਚ ਕਾਹ ਤੋਂ ਆਂਟੀ ਜੀ ਵੜਦੇ ਜਾਂਦੇ ਉਧਰ ਨੂੰ ਹੋਵੋ ਥੋੜੇ ਜੇ ਨਹੀਂ ਨਹੀਂ ਥੋੜੀਆਂ ਖਿਲਰ ਕੇ ਜੇ ਬਹੁ ਨਾ ਵੱਧ ਜਾਣੇ ਲੱਗਣਗੇ ਇੰਨੀ ਮਾੜੀ ਵਿਚਾਰਿਆਂ ਨੇ ਗੁਰਦੁਆਰੇ ਦੇ ਅੰਦਰ ਵੀ ਨੀ ਬਿਠਾਣ ਦਿੱਤਾ। ਚਲੋ ਰੈਡੀ ਗੱਲਾਂ ਪਤਾ ਕਰੀ ਗੱਲ
ਆਂਟੀ ਨੂੰ ਵੀ ਨੈਗੇਟਿਵ ਰੋਲ ਜਿਆਦਾ ਮਿਲਦਾ ਆ ਤੇ ਭੂਆ ਜੀ ਨੂੰ ਵੀ ਤੇ ਤੁਹਾਨੂੰ ਦੋਵਾਂ ਨੂੰ ਪਰ ਤੁਸੀਂ ਚੋਵੇਂ ਹੀ ਜਾਣੇ ਚਾਹੀਦੇ ਆਂਟੀ ਜਿਆਦਾ ਕਿੱਦਾਂ ਜਾਣੇ ਦੀ ਚੋੜੀ ਹੁੰਦੀ ਆ ਹਲੋ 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 ਹੁਣ ਮੇਰੀ ਗੱਲ ਸੁਣ ਲਓ ਹੁਣ ਮੈਂ ਤੁਹਾਡਾ ਸੀਨ ਸ਼ੁਰੂ ਕਰਨਾ ਬਣਾਉਂਦੇ ਨਾ ਨਹੀਂ ਜਿਹਦਾ ਚੱਲ ਕੇ ਤੇ ਮੈਂ ਲੱਗ ਗਈ ਦਮਾ ਫੜਾ ਦੇ ਜਾਓ ਪਿੱਛੇ ਪਾਪਾ ਪਾਪਾ ਅੰਦਰ ਜਾ ਕੇ ਦੱਸ ਕਿੱਦਾਂ ਜੁੜਿਆ ਇੱਕ ਦੂਜੇ ਨਾਲ ਸਾਰੇ ਦਾ ਨਹੀਂ ਤਾਂ ਬਾਪੂ ਵਾਲੀ ਗੋਦੀ ਚ ਰੱਖਣਾ ਚਾਹੀਦਾ ਸੀ ਦੋਰੇ ਬਣਾਓ ਕਮਲ ਸੀਨ ਡੱਬਾ ਜਾਦੂ ਜਾਦੂ ਕੀ ਛੜੀ ਸੇ ਆ ਗਿਆ ਮਗਰ ਤੂੰ ਅੱਜ ਡੈਡੀ ਡੰਗ ਫੇਰ ਨੂੰ ਤਿਆਰ ਹੋਇਆ ਡੈਡੀ ਘਰ ਆ ਜਾਓ ਸ਼ੁਕਰ ਕਰ ਵੀ ਮੈਂ ਉਹਨਾਂ ਦੇ ਸਾਹਮਣੇ ਤੇ ਤੈਨੂੰ ਬੁਲਾਖਿਆ ਵਿਚਾਰਾ ਕਹਿੰਦਾ ਪਾਣੀ ਨੀ ਮਾਰਿਆ ਤਰਸ ਆਉਂਦਿਆ ਤੁਹਾਡੇ ਤੇ ਵੇਖ ਤੁਹਾਨੂੰ ਸਾਰਿਆਂ ਨੇ ਕਹਿਣਾ ਮਾਰ ਲੈਣਾ ਸੀ ਪਾਣੀ ਫਿਰ ਕੀ ਤਰਸ ਆ ਜਾਣਾ ਇਹਨਾਂ ਤੇ ਬੜਾ ਕਰ ਤੂੰ ਉਦਾਂ ਕੰਮ ਕੀਤਾ ਨਾ ਤਾਂ ਤੂੰ ਪਾਣੀ ਮਾਰਦੀ ਤੇ ਫਿਰ ਉਹਨੇ ਇਕੱਲੇ ਨੇ ਉੱਠ ਕੇ ਅੰਦਰ ਜਾਣਾ ਪ੍ਰੀਤੀ ਨਹੀਂ ਜਾਣਾ ਬਾਅਦ ਚ ਚੱਲ ਜੂ ਪਹਿਲਾਂ ਮੈਂ ਉਹ ਕਰ ਕਰਦੀ ਵੀ ਜਾ ਕੇ ਅੰਦਰ ਕੱਪੜੇ ਮੈਂ ਰਹੇ ਜੇ ਉੱਠ ਕੇ ਕੱਪੜੇ ਕੱਪੜੇ ਬਦਲ ਲੈ ਵਿਚਾਰੇ ਜੇ ਇਹਨਾਂ ਨੂੰ ਕੋ ਵੀ ਜਾਂ ਬਹਿ ਰਿਆਂ ਨਾ ਜਾ ਕੇ ਆਪਣੇ ਕੱਪੜੇ ਕੱਪੜੇ ਬਦਲ ਲੈ ਜਾ ਕੇ ਮੈਂ ਫੁਰਕੀਏ ਤੇ ਨਹੀਂ ਨਹੀਂ ਤੂੰ
ਤੁਸੀਂ ਕਿਉਂ ਕੀ ਮੂਰਤੀਆਂ ਬਣ ਕੇ ਬਹਿ ਗਏ ਹੁਣ ਵੇਖੀ ਜਾਂਦੇ ਜੇ ਮੇਰੇ ਡਿਬਰ ਡਿਬਰ ਹੁਣ ਮੈਂ ਬੁਰਕੀਆਂ ਨਹੀਂ ਪਾਉਣ ਲੱਗੀ ਤੁਹਾਡੇ ਮੂੰਹ ਚ ਫਿਰ ਇਹ ਆਪਣੀ ਗੱਲ ਕਰਨਗੇ ਫਿਰ ਠੀਕ ਆ ਚਲੋ ਕੱਪੜੇ